पुलिस ने नौजवानों को नजायज़ फड़िया, उन्होंने डराया धमकाया, सिखां नूं बदनाम करन लई इत्थे जिहड़े हिस्ट्री दे झंडे आ उन्हां झंडियां नूं दिखा के खालिस्तानी बनाउण दी कोशिश कीती गई। इह सारा कुछ माड़ा असीं चाहवांगे कि तुसीं पंजाब वल ही ध्यान दिओ। केंद्र सरकार नूं अपील करदे आ कि पंजाब वल ध्यान देण, वाकई माहौल ना खराब करन। इतने माहौल कौन खराब कर रहा है? इतने सरकार कर रही है जां कोई लोग कर रहे हैं? ये गल नूं समझण दी लोड़ आ। सिखां ने देश दे लई बहुत सारा काम किया, देश नूं बनाया, देश नूं उसारिया, देश नूं बचाया, अज देश नूं खड़ा रखिया, तो सिखां दा वड्डा रोल आ। तो इस करके अमित शाह नूं असीं ये गल कहने आ कि जिहड़ा पंजाब दे हालात ने इहनां नूं समझण, ते जिहड़े इत्थों दी सरकार दीआं नलायकियां करके पंजाब दे अंदर माहौल खराब होया, उस माहौल नूं सुलझाउण दे वास्ते अपना दखल दे। ये गल क्लीयर हो गई आ। वो वीडियो किस तरह की है, किहड़े हालात दा, मैं नहीं ये बारे कह सकता, पर जो उन्होंने कहा कि मैं पकड़ा नहीं गया, मैं चढ़ती कला। भाई अमृतपाल सिंह नूं कोई अपील करना चाहुंदी है कि सामने आउण जां किसे तरह दे नाल परिवार दा तुहाडा स्टैंड की है, इस नूं लैके तुसीं कोई अपील करना चाहोगे? देखो जी, बड़े चंगे समझदार एक जथेबंदी चला रहे सी, उन्हां नूं पता वा कि उन्हां ने की करना। अमृतपाल की वीडियो वायरल होने तो बाद जिथे सियासी धिरां विच हड़कंप मच गया, उत्थे ही SGPC दे जनरल सकत्तर गुरचरण सिंह गरेवाल का वड्डा बयान आया। उन्होंने कहा कि अमृतपाल वालों सरबत खालसा बुलाउण लई अपील की गई है जथेदार साहब नूं, अते अगे देखना जथेदार साहब ने है कि अगे की फैसला लैना है। इस तों इलावा उन्होंने होर भी वीडियो के तत्थां बारे गलबात की है, आओ सुनते हैं गरेवाल साहब का होर की कहना है। देखो जी, वीडियो तो अमृतपाल जी ने मैनू लगता भी ये दसण की जी कोशिश की है कि मैं फड़िया नहीं गया, मैं बाहर हाँ। इस गल नाल सरकार नूं भी चुनौती है, प्रशासन नूं भी इस गल की चुनौती है, तो ये गल क्लीयर हो गई है। वो वीडियो किस तरह की है, किहड़े हालात दा, मैं नहीं ये बारे कह सकता, पर जो उन्होंने कहा कि मैं पकड़िया नहीं गया, मैं चढ़ती कला। SGPC अमृतपाल सिंह दे नाल खड़ी है, जिस तरह के नाल जो वतीरा इस वेले सरकार का है और पुलिस प्रशासन का, कि SGPC का की स्टैंड है? पिछले समय के अमृतपाल जी की रिहाई फड़ गिरफ़्तार करने के नाम हेठ पंजाब के अंदर जो नौजवानों पर तशद्दुद किया गया, नजायज़ गिरफ़्तारियां की गई, उस दे असीं डट के खिलाफ हाँ। काल तख्त साहब ने श्रोमणी कमेटी को हुक्म लाया कि जिहड़े लोगों पर केस दर्ज किया गया जां उन्हां नूं फड़ के बाहर जेल च किया गया, उन्हां लई कानूनी चाराजोई करन वास्ते श्रोमणी कमेटी वकील करे, और जिहड़े बंदे फड़े गए उन्हां नूं छड्डण वास्ते अप्रोच करे। उन्हां नूं असीं अप्रोच भी की आ, अज पता लगा कि इन्हें लोग छड़े गए ने, चंगी गल आ, माड़ी गल। गरेवाल साहब, जिस ढंग दे नाल जो हुण तक हो चुके अमृतपाल सिंह नूं लैके जो बयान सामने आए ने, जो मीडिया दे विच चर्चावां ने, जो पुलिस प्रशासन कह रही है सबूतों के आधार पर NSA लाता सब कुछ करता, कि SGPC का इस वेले की स्टैंड है, कि भाई अमृतपाल सिंह दे नाल खड़े ने वो इस गल नूं जायज़ मानते हैं, या की जिन्नी देखो इस गल का फैसला तो आने वाले दिनों में कोर्टा करनगियां, जो वो दोष लाए गए ने वो दोष किन्ने सच्चे ने किन्ने झूठे ने ये तो आने वाला समा दसेगा। जिहड़ा उन्हां दी कानूनी सहायता देण दी गल है वो श्रोमणी कमेटी करेगी, चाहे अमृतपाल जी होण चाहे कोई होर लोक। जिस ढंग दे नाल गरेवाल साहब अमृतपाल सिंह दी वीडियो आउंदी है, उस च ओह एक बेनती करदा है कि एक जिहड़ी सरबत खालसा जिहड़ा बुलाया जावे, ते जिहड़े बंदी सिंह बनाए गए ने एक साहब दे, जिस ढंग दे नाल गिरफ्तारियां कीतियां गईआं नौजवानां दीआं, ते उहनां नूं छुडाउण दे लई एक रणनीति बनाई जावे, एक खालसा विही शुरू कीती जावे, कि तुसीं इस गल दे नाल इतफाक रखदे हो? क्योंकि सरबत खालसे दी गल जदों आउंदी है तो उदों एक कथाकथी ਜਿਹੜਾ ਸਰਬੱਤ ਖਾਲਸੇ ਦਾ ਜਦੋਂ ਬੀਤੇ ਦਿਨੀ ਸਭਾ ਹੁੰਦੀ ਹੈ ਤਾਂ ਉਹਦੇ ਵਿੱਚ ਜਿਹੜਾ ਹੈ ਭਾਈ ਜਗਤਾਰ ਸਿੰਘ ਹਵਾਰਾ ਨੂੰ ਬੜਾ ਦਿੱਤਾ, ਕੀ ਇਸ ਪੂਰੇ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਦੇਖੋ ਜੀ, ਸਰਬੱਤ ਖਾਲਸਾ ਦੀ ਪਰੰਪਰਾ ਜਿਹੜੀ ਆ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਹੀ ਸਰਬੱਤ ਖਾਲਸਾ ਹੁੰਦਾ, ਅਤੇ ਸਰਬੱਤ ਖਾਲਸਾ ਬੁਲਾਉਣ ਦਾ ਅਧਿਕਾਰ ਵੀ ਸ਼੍ਰੋਮਣੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਹੈ। ਪਿੱਛੇ ਸਰਬੱਤ ਖਾਲਸੇ ਕਿੱਥੇ ਹੋਏ, ਕੌਣ ਉਹਦੇ ਜਥੇਦਾਰ ਬਣੇ, ਮੈਂ ਇਸ ਗੱਲ 'ਚ ਨਹੀਂ ਪੈਣਾ ਚਾਹੁੰਦਾ। ਇਹਦੇ ਲਈ ਇੱਕ ਅੰਮ੍ਰਿਤਪਾਲ ਸਿੰਘ ਇੱਕ ਸਿੱਖ ਹੈ, ਉਹ ਸਿੱਖ ਨੇ ਆਪਣੀ ਇੱਕ ਵਿਚਾਰ ਦਿੱਤੀ ਹੈ ਸ੍ਰੀ ਅਕਾਲ ਤਖ਼ਤ ਸਾਹਿਬ ਜਥੇਦਾਰ ਸਾਹਿਬ ਨੂੰ। ਜੇ ਜਥੇਦਾਰ ਸਾਹਿਬ ਦਾ ਅਧਿਕਾਰ ਖੇਤਰ ਹੈ ਕਿ ਉਹ ਇਸ ਗੱਲ ਨੂੰ ਕਿਸ ਲੈਵਲ 'ਤੇ ਲੈਂਦੇ ਆ, ਚਾਹੀਦਾ ਨਹੀਂ ਚਾਹੀਦਾ, ਇਸ ਗੱਲ ਲਈ ਜਥੇਦਾਰ ਸਾਹਿਬ ਵੀ ਦੱਸਣਗੇ, ਕਿਉਂਕਿ ਸਰਬੱਤ ਖਾਲਸਾ ਬੁਲਾਉਣ ਦਾ ਅਧਿਕਾਰ ਜਥੇਦਾਰ ਸਾਹਿਬ ਨੂੰ ਹੀ ਆ, ਅਤੇ ਸ੍ਰੀ ਅਕਾਲ ਤਖ਼ਤ ਸਾਹਿਬ। ਜੇ ਅੱਜ ਅੰਮ੍ਰਿਤਪਾਲ ਸਿੰਘ ਜਿੱਦਾਂ ਕੱਲ੍ਹ ਕਿਹਾ ਗਿਆ ਸੀ ਕਿ ਇੱਥੇ ਆ ਕੇ ਪੇਸ਼ ਹੋਣਗੇ ਅਤੇ ਇੱਥੇ ਆ ਕੇ ਗ੍ਰਿਫਤਾਰੀ ਦੇ ਸਕਦੇ ਨੇ ਜਾਂ ਕਿਸੇ ਜਿਹੜੀਆਂ ਚਰਚਾਵਾਂ ਰਹੀਆਂ, ਉਸ ਨੂੰ SGPC ਕਿਸ ਤਰ੍ਹਾਂ ਦੇਖਦੀ ਹੈ ਕਿ ਅਗਰ ਅੱਜ ਉਹ ਗ੍ਰਿਫਤਾਰੀ ਦਿੰਦੇ ਨੇ? ਕਿਉਂਕਿ ਪੁਲਿਸ ਪ੍ਰਸ਼ਾਸਨ ਕਹਿੰਦਾ ਕਿ ਅਗਰ ਗ੍ਰਿਫਤਾਰੀ ਦਿੰਦੇ ਨੇ ਤਾਂ ਅਸੀਂ ਸਵਾਗਤ ਕਰਦੇ ਹਾਂ ਅਤੇ ਅਸੀਂ ਜਿਹੜੀ ਹੈ ਕੋਈ ਵੀ ਕਿਸੇ ਤਰ੍ਹਾਂ ਦੀ ਵਧੀਕੀ ਨਹੀਂ ਕਰਾਂਗੇ ਉਹਨਾਂ ਦੇ ਨਾਲ। ਦੇਖੋ ਜੀ, ਇਹ ਅੰਮ੍ਰਿਤਪਾਲ ਜੀ ਦੇਖਣ ਦੇ ਜਿਹੜੇ ਪੁਲਿਸ ਨੇ ਜਿਹਨਾਂ ਨਾਲ ਉਹਨਾਂ ਨੇ ਤਾਲਮੇਲ ਕੀਤਾ ਹੋਊਗਾ ਕਿ ਮੈਂ ਗ੍ਰਿਫਤਾਰੀ ਤਾਂ ਪੁਲਿਸ ਨੂੰ ਦੇਣੀ ਆ, ਗ੍ਰਿਫਤਾਰੀ ਕੋਈ ਸ਼੍ਰੋਮਣੀ ਕਮੇਟੀ ਨੂੰ ਦੇਣੀ ਨਹੀਂ। ਸੋ ਉਹਨਾਂ ਦਾ ਜੋ ਉਹਨਾਂ ਨਾਲ ਗੱਲਬਾਤ ਹੋਈ ਹੋਊਗੀ, ਸਾਡਾ ਉਹਦੇ 'ਚ ਕੀ ਦਖਲ ਆ?
ਅਸੀਂ ਤਾਂ ਇੱਥੇ ਯਾਤਰੂ ਸ਼ਰਧਾਲੂ ਦੇ ਤੌਰ 'ਤੇ ਕੋਈ ਵੀ ਇੱਥੇ ਆਉਂਦਾ, ਕੋਈ ਵੀ ਧਰਮ ਦਾ ਆਉਂਦਾ, ਕਿਸੇ ਵਰਗ ਦਾ ਵਰਣ ਦਾ ਆਉਂਦਾ, ਸਾਡੇ ਲਈ ਤਾਂ ਇੱਕ ਯਾਤਰੂ ਅਤੇ ਸ਼ਰਧਾਲੂ ਆ। ਉਹ ਆਏਗਾ ਮੱਥਾ ਟੇਕਣ, ਸਾਨੂੰ ਕੀ ਇਤਰਾਜ਼ ਆ? ਇੱਥੇ ਕਹਿੰਦੇ ਵੀ ਕਿਨਾ ਰਾਹੁਲ ਗਾਂਧੀ ਵੀ ਭੇਸ ਉਠਾ ਕੇ ਆਇਆ ਮੱਥਾ ਟੇਕਣ ਗਿਆ ਸੀ, ਰੋਕ ਲਿਆ ਕਿਸੇ ਨੂੰ? ਕਿਸੇ ਨੂੰ ਰੋਕਿਆ ਜਾ ਸਕਦਾ? ਕੋਈ ਵੀ ਇੱਥੇ ਆਉਂਦਾ ਵਾ ਉਹ ਸਾਡੇ ਲਈ ਉਹ ਇੱਕ ਯਾਤਰੂ ਦੇ ਤੌਰ 'ਤੇ ਸਤਿਕਾਰਯੋਗ ਆ। ਉਹਨੇ ਸਿਲੰਡਰ ਕਰਨਾ, ਕਿਹਨੂੰ ਕਰਨਾ, ਕਦੋਂ ਕਰਨਾ, ਕਿੱਦਾਂ ਦਾ ਕਰਨਾ, ਕੀ ਸ਼ਰਤਾਂ ਰੱਖਣੀਆਂ, ਇਹ ਉਹਨਾਂ ਦਾ ਆਪਣਾ ਫੈਸਲਾ। ਇਸ ਤਰ੍ਹਾਂ ਦਾ ਮਾਹੌਲ ਵਿਗਾੜਦੇ ਨੇ ਅਤੇ ਪੰਜਾਬ ਸਰਕਾਰ ਦੇ ਨਾਲ ਖੜ੍ਹ ਕੇ ਉਹ ਇਸ ਪੂਰੇ ਮਾਮਲੇ ਨੂੰ ਦੇਖਣਗੇ। ਅਮਿਤ ਸ਼ਾਹ ਦਾ ਇਹ ਬਿਆਨ ਸੀ ਕੱਲ੍ਹ ਦਾ ਕਿ ਅਸੀਂ ਅਗਰ ਕਿਸੇ ਤਰ੍ਹਾਂ ਦਾ ਮਾਹੌਲ ਅਗਰ ਵਿਗੜਦਾ ਤਾਂ ਅਸੀਂ ਖੁਦ ਇੰਟਰਫੀਅਰਿੰਗ ਕਰਾਂਗੇ ਅਤੇ ਪੰਜਾਬ ਦੇ ਮਾਹੌਲ ਨੂੰ ਕਿਸੇ ਵੀ ਸੂਰਤ ਵਿਗੜਨ ਨਹੀਂ ਦਿੱਤਾ ਜਾਏਗਾ, ਚਾਹੇ ਕੋਈ ਵੀ ਸੰਸਥਾ ਦਾ ਮੁਖੀ ਹੋਵੇ। ਅਸੀਂ ਚਾਹਾਂਗੇ ਕਿ ਤੁਸੀਂ ਪੰਜਾਬ ਵੱਲ ਹੀ ਧਿਆਨ ਦਿਓ। ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਵੱਲ ਧਿਆਨ ਦੇਣ, ਵਾਕਿਆ ਹੀ ਮਾਹੌਲ ਨਾ ਖਰਾਬ ਕਰਨ। ਇੱਥੇ ਮਾਹੌਲ ਕੌਣ ਖਰਾਬ ਕਰ ਰਿਹਾ? ਇੱਥੇ ਸਰਕਾਰ ਕਰ ਰਹੀ ਹੈ ਜਾਂ ਕੋਈ ਲੋਕ ਕਰ ਰਹੇ ਨੇ? ਇਹ ਗੱਲ ਨੂੰ ਸਮਝਣ ਦੀ ਲੋੜ ਆ। ਸਿੱਖਾਂ ਲਈ ਉਹੀ ਕਹਿੰਦੇ ਨੇ ਬਲਬਲਾ ਵਾ। ਸਿੱਖਾਂ ਨੇ ਦੇਸ਼ ਦੇ ਲਈ ਬਹੁਤ ਸਾਰਾ ਕੰਮ ਕੀਤਾ, ਦੇਸ਼ ਨੂੰ ਬਣਾਇਆ, ਦੇਸ਼ ਨੂੰ ਉਸਾਰਿਆ, ਦੇਸ਼ ਨੂੰ ਬਚਾਇਆ, ਅੱਜ ਦੇਸ਼ ਨੂੰ ਖੜ੍ਹਾ ਰੱਖਿਆ, ਜੋ ਸਿੱਖਾਂ ਦਾ ਵੱਡਾ ਰੋਲ ਆ। ਸੋ ਇਸ ਕਰਕੇ ਅਮਿਤ ਸ਼ਾਹ ਨੂੰ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਇਹ ਜਿਹੜਾ ਪੰਜਾਬ ਦੇ ਹਾਲਾਤ ਨੇ ਇਹਨਾਂ ਨੂੰ ਸਮਝਣ, ਅਤੇ ਜਿਹੜੇ ਇੱਥੋਂ ਦੀ ਸਰਕਾਰ ਦੀਆਂ ਨਲਾਇਕੀਆਂ ਕਰਕੇ ਪੰਜਾਬ ਦੇ ਅੰਦਰ ਮਾਹੌਲ ਖਰਾਬ ਹੋਇਆ, ਉਸ ਮਾਹੌਲ ਨੂੰ ਸੁਲਝਾਉਣ ਦੇ ਵਾਸਤੇ ਆਪਣਾ ਦਖਲ ਦੇ। SGPC ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੋਈ ਅਪੀਲ ਕਰਨਾ ਚਾਹੁੰਦੀ ਹੈ ਕਿ ਸਾਹਮਣੇ ਆਉਣ ਜਾਂ ਕਿਸੇ ਤਰ੍ਹਾਂ ਦੇ ਸਟੈਂਡ ਕੀ ਹੈ ਇਸ ਨੂੰ ਲੈ ਕੇ, ਤੁਸੀਂ ਕੋਈ ਅਪੀਲ ਕਰਨਾ ਚਾਹੋਗੇ? ਦੇਖੋ ਜੀ, ਬੜੇ ਚੰਗੇ ਸਮਝਦਾਰ ਇੱਕ ਜਥੇਬੰਦੀ ਚਲਾ ਰਹੇ ਸੀ, ਉਹਨਾਂ ਨੂੰ ਪਤਾ ਵਾ ਕਿ ਉਹਨਾਂ ਨੇ ਕੀ ਕਰਨਾ, ਉਹ ਆਪਣੇ ਤੌਰ 'ਤੇ ਉਹਨਾਂ ਦਾ ਫੈਸਲਾ। SGPC ਇਸ ਗੱਲ ਦੇ ਵਿੱਚ ਕਿਸੇ ਤਰ੍ਹਾਂ ਦਾ ਦਖਲ ਨਹੀਂ ਦੇ। ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ? ਦੇਖੋ, ਜਿਹੜੀ ਉਦੋਂ ਮੀਟਿੰਗ ਵਿੱਚ ਕੋਈ ਵਿਚਾਰ ਆਏ ਸੀ, ਉਸ ਵਿਚਾਰ 'ਚ ਇਹ ਵੀ ਗੱਲ ਸੀ ਕਿ ਉਹਨਾਂ ਨੂੰ ਸਾਹਮਣੇ ਆ ਕੇ ਫੇਸ ਕਰਨਾ ਚਾਹੀਦਾ। ਕਿਸੇ ਤਰ੍ਹਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਹੈ ਨਹੀਂ ਪਰਿਵਾਰ ਦੇ ਨਾਲ, ਪਰਿਵਾਰ ਦੇ ਨਾਲ ਜਾਂ ਕਿਸੇ ਹੋਰ ਤਰ੍ਹਾਂ ਦੇ ਨਾਲ, ਕਿਸੇ ਹੋਰ ਮਾਧਿਅਮ? ਸਾਡਾ ਪਰਿਵਾਰ ਦੇ ਨਾਲ ਇਸ ਕਰਕੇ ਸੰਪਰਕ ਬਣਾਇਆ ਸੀ ਕਿ ਜਿਹੜੀ ਸਾਨੂੰ ਜਹਦਰ ਸਾਹਿਬ ਨੇ ਹੁਕਮ ਲਾਇਆ ਸੀ ਕਿ ਉਹਨਾਂ ਨੂੰ ਕਾਨੂੰਨੀ ਸਜ਼ਾ ਦੇਣੀ ਹੈ, ਉਸ ਗੱਲ ਲਈ ਅਸੀਂ ਉਹਨਾਂ ਤੱਕ ਪਹੁੰਚ ਕੀਤੀ ਸੀ। ਉਹਨਾਂ ਨੇ ਗ੍ਰਿਫਤਾਰੀ ਦੇਣੀ ਹੈ, ਨਹੀਂ ਦੇਣੀ, ਕੀ ਕਰਨੀ, ਇਹਦੇ ਨਾਲ ਸਾਡਾ ਕੋਈ ਸਾਡੇ ਚੈਨਲ ਦੇ ਮਾਧਿਅਮ ਨਾਲ, ਕਿਉਂਕਿ ਜਿੱਥੇ ਵੀ ਅੰਮ੍ਰਿਤਪਾਲ ਸਿੰਘ ਹੋਣਗੇ ਉਹਨਾਂ ਦੇ ਪਰਿਵਾਰ ਵਾਲੇ ਹੋਣਗੇ, ਇਸ ਗੱਲ ਨੂੰ ਤੁਹਾਡੀ ਪੂਰਾ ਜਿਹੜਾ ਬਿਆਨ ਹੈ ਉਸ ਨੂੰ ਦੇਖਣਗੇ ਕਿ ਹੁਣ ਤੁਸੀਂ ਉਹਨਾਂ ਨੂੰ ਕੋਈ ਸਲਾਹ ਦੇਣਾ ਚਾਹੋਗੇ ਕਿ ਸਾਹਮਣੇ ਆਉਣ ਜਾਂ ਕਿਸੇ ਤਰ੍ਹਾਂ ਦੇ ਨਾਲ SGPC ਵੱਲੋਂ ਤੁਸੀਂ ਇੱਕ ਮੈਂਬਰ ਹੋ, ਇੱਕ ਚੁਣੇ ਹੋਏ ਮੈਂਬਰ ਹੋ, ਤਾਂ ਕੀ ਤੁਸੀਂ ਹੁਣ ਇਹ ਕੋਈ ਉਹਨਾਂ ਨੂੰ ਅਪੀਲ ਕਰਨਾ ਜਾਂ ਅਪੀਲ ਕਰਨੀ ਚਾਹੋਗੇ? ਮੈਂ ਫਿਰ ਇਹ ਗੱਲ ਕਹਿਣਾ ਕਿ ਉਹਨਾਂ ਦੇ ਘਰਦੇ ਅਤੇ ਉਹਨਾਂ ਦੇ ਸਾਥੀ ਅਤੇ ਅੰਮ੍ਰਿਤਪਾਲ ਜੀ ਆਪਣੇ ਆਪ ਦੇ ਵਿੱਚ ਬੜੇ ਸਮਰੱਥ ਨੇ, ਜੋ ਉਹ ਠੀਕ ਸਮਝਦੇ ਆ ਉਹ ਕਰਨ, ਸਾਨੂੰ ਉਸ ਗੱਲ ਵਿੱਚ ਦਖਲ ਦੇਣ ਦੀ ਮੈਨੂੰ ਲੱਗਦਾ ਲੋੜ। ਜੋ ਹੁਣ ਤੱਕ ਹੋਇਆ ਤੁਸੀਂ ਇਹਦੇ ਨਾਲ ਸਹਿਮਤ ਹੋ ਕਿ ਠੀਕ ਰਿਹਾ ਜਾਂ ਫਿਰ ਕਿਸੇ ਤਰ੍ਹਾਂ ਦੇ ਨਾਲ ਪੁਲਿਸ ਦੀ ਕਾਰਗੁਜ਼ਾਰੀ 'ਚ ਕੋਈ ਕਮੀ ਰਹੀ? ਪੁਲਿਸ ਨੇ ਨੌਜਵਾਨਾਂ ਨੂੰ ਨਜਾਇਜ਼ ਫੜਿਆ, ਉਹਨਾਂ ਨੂੰ ਡਰਾਇਆ, ਧਮਕਾਇਆ, ਸਿੱਖਾਂ ਨੂੰ ਬਦਨਾਮ ਕਰਨ ਲਈ ਇੱਥੇ ਜਿਹੜੇ ਹਿਸਟਰੀ ਦੇ ਝੰਡੇ ਆ ਉਹਨਾਂ ਝੰਡਿਆਂ ਨੂੰ ਦਿਖਾ ਕੇ ਖਾਲਿਸਤਾਨੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਸਾਰਾ ਕੁਝ ਮਾੜਾ ਹੋਇਆ। ਜਿਹੜਾ ਕੁਛ ਉਹਨਾਂ 'ਤੇ ਹੁਣ ਕੇਸ ਦਰਜ ਕੀਤਾ ਗਿਆ, ਕੋਰਟ ਹੁਣ ਉਹਦਾ ਫੈਸਲਾ ਕਰੇਗੀ, ਸ਼੍ਰੋਮਣੀ ਕਮੇਟੀ ਉਹਨਾਂ ਨੂੰ ਕਾਨੂੰਨੀ ਸਜ਼ਾ ਦੇਗੀ। ਤੁਸੀਂ ਨਾਲ ਖੜੇ ਹੋ ਅੰਮ੍ਰਿਤਪਾਲ ਸਿੰਘ ਦੇ ਨਾਲ ਜੀ? ਜਿਸ ਮੁੱਦੇ 'ਤੇ ਅਸੀਂ ਖੜੇ ਹਾਂ ਉਹਨਾਂ ਦੇ ਹਮਾਇਤ 'ਚ, ਜਿਹੜੇ ਕਾਨੂੰਨ ਦੀ ਸਹਾਇਤਾ ਦੇਣ ਲਈ ਸ਼੍ਰੋਮਣੀ ਕਮੇਟੀ ਖੜ੍ਹੀ ਆ, ਆਉਣ ਵਾਲੇ ਦਿਨਾਂ 'ਚ ਵੀ ਖੜ੍ਹੀ ਹੋਊਗੀ। ਅਕਾਲ ਤਖ਼ਤ ਸਾਹਿਬ ਨੇ ਜੋ ਹੁਕਮ ਕੀਤਾ ਉਹਨੂੰ ਅਸੀਂ ਪੂਰਨ ਤੌਰ 'ਤੇ ਫੁੱਲ ਚੜਾਵਾਂਗੇ। ਹਕੀਕਤ TV ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।